एक बंदे की मौत नहीं गई, फैक्ट्री पता नहीं किन्ने राजवीर खा गई है। पटीशन पाई बहुत गल्लां पाई सरकार। मैं आप भर के दिता सैंपल दिता पानी, उदू भी कला निकल रहा है। गांह महाराज जाने का भी रिपोर्ट च की आना की नहीं आना। नाइट बनता ओरी जांच करे सर। ए अमन अरोड़े नु की पता, एदा बयान दई जांदा एदा बसलेरी वाला पानी पींदे आ। ਉਹ ਬੋਰ ਤੋਂ ਪਾਣੀ ਭਰਿਆ ਜਾ ਰਿਹਾ। ਕਿਹੜਾ ਬੋਰ? ਇਹ ਉਹੀ ਬੋਰ ਹੈ ਜਿਹਦੀ ਵੀਡੀਓ ਵਾਇਰਲ ਹੁੰਦੀ ਆ। ਉਸੇ ਬੋਰ ਤੋਂ ਰਾਤ ਕੋਈ ਮੈਨੂੰ ਲੱਗਦਾ ਟੀਮ ਨੂੰ ਆਈ ਸੀਗੀ, ਉਹ ਸੈਂਪਲ ਲੈਂਦੇ ਸੀ, ਮੋਟਰ ਮੋਟਰ ਪਾ ਕੇ ਉਹ ਚਲਾਇਆ ਸੀ। ਆਪ ਜੋ ਵੀ ਨਾਲ ਐਸ ਡੀ ਐਮ ਦੇ ਵਾਕ ਕਹਿੰਦੇ ਵਾਕਿਆ ਤੁਸੀਂ ਸਹੀ ਆ। ਉਹ ਬੋਰ ਆਪਾਂ ਚਲਾ ਸਕਦੇ ਆ ਵੈਸੇ ਹੁਣ? ਹਾਂਜੀ ਹਾਂਜੀ। ਇਹਨਾਂ ਨੂੰ ਕੀ ਪਤਾ ਪਿੰਡਾਂ ਦੇ ਲੋਕਾਂ ਦਾ ਦਰਦ? ਇਹ ਜਦੋਂ ਵੋਟਾਂ ਲੈਣੀਆਂ ਸੀ ਉਦੋਂ ਪਿੰਡਾਂ ਦੇ ਹਿਤੈਸ਼ੀ ਸੀਗੇ। अमन अरोड़े नूं असीं बेनती करदे थोड़े माध्यम राही लाइव डिबेट आ जा जां जीरे दे विच आ जा। सत श्री अकाल दा अनम्यूट देख रहे हो तुसीं ते मैं आ रवि संग्राहुर। जीरा मोर्चा दे विच अज वड्डा इकट्ठ बुलाया गया क्योंकि नाल दे पिंड दा एक नौजवान राजवीर सिंह जिसकी कैंसर दे नाल और गुरदे खराब होण दे नाल मौत हो गई सी, और सीधे तौर पर मोर्चे दे वल्लों इह मन्निया जांदा है कि उहदी मौत इसे पानी दे नाल होई है क्योंकि लंबे समय तो लोग ये पानी पी रहे हैं। तो अज उसका श्रद्धांजलि समागम है राजवीर दे भोग समागम मौके अज श्रद्धांजलि भेट करन दे लई वड्डा इकट्ठ रखा गया। मेरे नाल कमेटी मैंबर ने रोमन बराड़ है और नाल मुंडा सोना मनसूरवाल। समझते हैं कि हुण तक गलबात की हुई है और नाल ही अज श्रद्धांजलि समागम इत्थे होएगा कि सरकार ते कोई इसका किसी तरह का कोई असर पहुँचेगा? रोमन हुण तक कोई सरकार दे नाल जां प्रशासन दे नाल कोई चर्चा हुई? हाले तक साडी कोई सरकार जां प्रशासन नाल कोई चर्चा नहीं होएगी। प्रशासन जां सरकार आ ये पता नहीं क्यों चुप बैठी आ। सरकार खाना पूर्तियां कर रही है, सरकार ते सानू हाले तक कोई भरोसा नहीं हैगा। असी साडा धरना इत्थे जारी आ ते अज मेरे वीर राजवीर नूं असी श्रद्धांजलि देने वास्ते समागम कीता जी। श्रद्धांजलि समागम असल दे विच इक प्रोग्राम देना ही हुंदा है। श्रद्धांजलि समागम है सरकार ते असर होवे नाल सरकार तक मैसेज पहुंचाउण दे लई कि देखो एक बंदे दी मौत होई आ दोबारा ना होवे। तुहानूं लगदा सरकार इस असर नूं कबूलेगी अज्ज दे? भाई इह एक बंदे दी मौत नहीं गई, इह फैक्ट्री पता नहीं किन्ने क राजवीर खा गई आ, किन्ने क पिंडां च राजवीर खा गई आ। हर घर बीमारी आ, हर घर इत्थे कैंसर आ, गुरदे फेल आ जी। इह फैक्ट्री असीं सरकार नूं कहिंदे आ वी बंद करो। एक सरकार नूं अज दा मैसेज ही आ वी इह इकट्ठ दे रूप विच बंद करो। हुण देखो जी भगवंत मान एस वाई एल ते स्टैंड लई जांदा, सुप्रीम कोर्ट दे उत्ते आर्डर आ, इत्थे हाई कोर्ट दे आर्डर आ, इत्थे स्टैंड नहीं लै रहा। भगवंत मान साहब जिहड़े पहला कहिंदे हुंदे सीगे वी आह फैक्ट्रियां सो गंदा पानी पाउंदियां, जिहड़े फैक्ट्री दे खिलाफ सिद्धा बोलदे हुंदे सी, अज क्यों चुप ने? एडवोकेट जनरल ने इहनां दे क्यों नहीं पटीशन पाई? बहुत गल्लां पाई सरकार पहुंचना है। और श्रद्धांजलि समागम दे विच वख-वख जथेबंदियां वड्डे काफलियां दे नाल इत्थे जिहड़ा है वह पहुंच रही हैं। रोमन तुसीं क्या कि एस वाई एल ते तां उन्होंने स्टैंड लै लिया, इस मामले दे विच स्टैंड नहीं लै रहे, जे हुण तक दी गलबात करिए आपां तां जिहड़े कैबिनेट मिनिस्टर हैगे ने अमन अरोड़ा उह लगातार इह गल कह चुके ने कि धरना गलत है, इह धरने दे विच लोक गलत डिमांड कर रहे। अमन अरोड़ा जी नूं कहिंदे आ वी तुहाडी सरकार गलत आ, असीं 92 मूर्तियां दे के असीं पछता रहे हां। अमन अरोड़ा जी नूं अग्गे वी मैं कहा आओ तुसीं पिंड मनसूरवाल जीरे दे विच आओ, तुहानूं दिखा दिंदे आ सबूत दिंदे आ इह शराब फैक्ट्री किवें धरती दे विच पाणी पा रही आ। 2010 ਦੇ ਵਿੱਚ ਇੱਕ ਕਮੇਟੀ ਬਣੀ ਸੀ, ਉਹ ਕਮੇਟੀ ਦੀ ਰਿਪੋਰਟ ਸੀ ਫੈਕਟਰੀ ਡਿਫਾਲਟਰ ਸੀਗੀ। ਇਹਦੇ ਵਿੱਚ ਇੱਕ ਸਿਲਵਰ ਪੋਟਾਸ਼ੀਅਮ ਸੈਨਾਈਡ ਬਣਦਾ, ਉਹਦੀ ਜਾਂਚ ਕਰੇ ਸਰ। ਇਹ ਅਮਨ ਅਰੋੜੇ ਨੂੰ ਕੀ ਪਤਾ, ਇਹਦਾ ਬਿਆਨ ਦੇਈ ਜਾਂਦਾ, ਇਹਨੂੰ ਕੀ ਪਤਾ ਪਿੰਡਾਂ ਦੇ ਲੋਕ ਕਿਵੇਂ ਮਰ ਰਹੇ ਆ, ਇਹਦੇ ਘਰੇ ਕੋਈ ਮਰਿਆ ਹੋਵੇ ਪਤਾ ਲੱਗੇ ਨਾ ਜੀ। ਇਹਦਾ ਬਸਲੇਰੀ ਵਾਲਾ ਪਾਣੀ ਪੀਂਦੇ ਆ, ਵੈਦਿਕਾਂ ਦੀ ਮਹਿੰਗੀਆਂ ਮਹਿੰਗੀਆਂ ਬੋਤਲਾਂ ਵਾਲਾ ਪਾਣੀ ਪੀਂਦੇ ਆ, ਇਹਨਾਂ ਨੂੰ ਕੀ ਪਤਾ ਪਿੰਡਾਂ ਦੇ ਲੋਕਾਂ ਦਾ ਦਰਦ? ਇਹ ਜਦੋਂ ਵੋਟਾਂ ਲੈਣੀਆਂ ਸੀ ਉਦੋਂ ਪਿੰਡਾਂ ਦੇ ਹਿਤੈਸ਼ੀ ਸੀਗੇ, ਜੇ ਇਹ ਕਾਰਪੋਰੇਟ ਘਰਾਣੇ ਦੇ ਹਿਤੈਸ਼ੀ ਬਣ ਗਿਆ ਜੀ। ਤੇ ਅਮਨ ਅਰੋੜੇ ਨੂੰ ਅਸੀਂ ਬੇਨਤੀ ਕਰਦੇ ਤੁਹਾਡੇ ਮਾਧਿਅਮ ਰਾਹੀਂ ਲਾਈਵ ਡਿਬੇਟ ਆ ਜਾਂ ਜੀਰੇ ਦੇ ਵਿੱਚ ਆ ਜਾ। ਤੈਨੂੰ ਆਣ ਕੇ ਅਸੀਂ ਮਾਣਯੋਗ ਅਮਨ ਅਰੋੜਾ ਜੀ ਤੁਹਾਨੂੰ ਇੱਥੇ ਮੰਤਰੀ ਸਾਹਿਬ ਦਿਖਾ ਦਿੰਦੇ ਆ, ਸਾਡੇ ਲੋਕ ਮਰ ਰਹੇ ਆ ਇੱਥੇ। ਸੋਨੇ ਰਾਤੀ ਮੈਂ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਬੋਰ ਚਲਾਇਆ ਹੋਇਆ, ਉਹ ਬੋਰ ਤੋਂ ਪਾਣੀ ਭਰਿਆ ਜਾ ਰਿਹਾ। ਕਿਹੜਾ ਬੋਰ ਹੈ?
ਇਹ ਉਹੀ ਬੋਰ ਆ ਜਿਹਦੀ ਵੀਡੀਓ ਵਾਇਰਲ ਹੁੰਦੀ ਆ ਉਸੇ ਬੋਰ ਤੋਂ ਰਾਤ ਕੋਈ ਮੈਨੂੰ ਲੱਗਦਾ ਟੀਮ ਤੂੰ ਆਈ ਸੀਗੀ ਉਹ ਸੈਂਪਲ ਲੈਂਦੇ ਸੀ ਮੋਟਰ ਮੋਟਰ ਪਾ ਕੇ ਉਹ ਚਲਾਇਆ ਸੀ ਮੈਂ ਆਪ ਭਰ ਕੇ ਦਿੱਤਾ ਸੈਂਪਲ ਦਿੱਤਾ ਪਾਣੀ ਉਦੋਂ ਵੀ ਕਾਲਾ ਨਿਕਲ ਰਿਹਾ ਸੀ ਗਾਂਹ ਮਹਾਰਾਜ ਜਾਣਦਾ ਵੀ ਰਿਪੋਰਟ 'ਚ ਕੀ ਆਉਣਾ ਕੀ ਨਹੀਂ ਆਉਣਾ ਦੂਜੀ ਗੱਲ ਜਿਹੜੀ ਤੂੰ ਕਹਿੰਦੇ ਅਮਨ ਅਰੋੜਾ ਬਿਆਨ ਦਿੰਦਾ ਉਹ ਰੱਖੇ ਬਿਆਨ ਦੇਣ ਨੂੰ ਆ ਹੋਰ ਕਾਹਦੇ ਹੱਥੇ ਰੱਖੇ ਉਹ ਬਿਆਨ ਦੇਣ ਨੂੰ ਰੱਖੇ ਆ ਉਦੋਂ ਗਾਂਹ ਉਹ ਕੁਛ ਕਹਿ ਹੀ ਨਹੀਂ ਸਕਦੇ ਉਹਨਾਂ ਨੂੰ ਲੈ ਮੇਲ ਆਉਂਦੀ ਆ ਉਹਨਾਂ ਹੀ ਛਾਪ ਕੇ ਆਉਂਦਾ ਜਗਾੜ ਵੀ ਜਿੰਨਾ ਬੋਲਣਾ ਉਦੋਂ ਬਾਅਦ ਇੱਕ ਅੱਖਰ ਨਹੀਂ ਬੋਲ ਸਕਦੇ ਉਹ ਇਹ ਇਸੇ ਕਰਕੇ ਉਹਨੂੰ ਵਾਰ ਵਾਰ ਉਹੀ ਦੁਹਰਾਈ ਜਾਂਦਾ ਬਾਹਲੀ ਗੱਲ ਜਿਵੇਂ ਰੋਮਨ ਵੀਰ ਨੇ ਕਿਹਾ ਵੀ ਆ ਜਾਵੇ ਉਹਨੂੰ ਕਿਹੜਾ ਜੀਰੇ ਦਾ ਦੂਰ ਆ ਜਾਂ ਜੀਰੇ ਦਾ ਪਤਾ ਨਹੀਂ ਗਾ ਜਾਂ ਕਿਤੇ ਪਾਸੇ ਆ ਜੀਰਾ ਆਵੇ ਇੱਥੇ ਉਹਨਾਂ ਨੂੰ ਅਸੀਂ ਰਿਪੋਰਟ ਵੀ ਕਹਿੰਦਾ ਦੂਜਾ ਅਸੀਂ ਦਿਖਾਉਣੇ ਸਬੂਤ ਲਾਈਵ ਸਬੂਤ ਮੈਂ ਨਾਲ ਲੈ ਕੇ ਜਾਊਂਗਾ ਜਿਵੇਂ ਕੱਲ ਡਿਪਟੀ ਵੀ ਨਹੀਂ ਮੰਨਦੇ ਹੁੰਦੇ ਪਹਿਲਾਂ ਜਦੋਂ ਮੈਂ ਕੱਲ ਜਾ ਕੇ ਪਟਾਏ ਨਾ ਬੋਰ ਫਿਰ ਕਹਿੰਦੇ ਡਿਪਟੀ ਸਾਹਿਬ ਜੋ ਵੀ ਨਾਲ ਐਸ ਡੀ ਐਮ ਦੇ ਵਾਕ ਕਹਿੰਦੇ ਵਾਕਿਆ ਤੁਸੀਂ ਸਹੀ ਆ ਉਹ ਬੋਰ ਆਪਾਂ ਚਲਾ ਸਕਦੇ ਹਾਂ ਵੈਸੇ ਹੁਣ ਬੋਰ ਚੱਲ ਜਾਏਗਾ ਹਾਂਜੀ ਹਾਂਜੀ ਚੱਲ ਜੂਗਾ ਉਹ ਅਸੀਂ ਦਰਸ਼ਕਾਂ ਨੂੰ ਜ਼ਰੂਰ ਦਿਖਾਵਾਂਗੇ ਪਰ ਉਸ ਤੋਂ ਪਹਿਲਾਂ ਥੋੜੀ ਦੇਰ ਬਾਅਦ ਚਲਾ ਕੇ ਦੇਖਦੇ ਹਾਂ ਤਾਂ ਉਸ ਤੋਂ ਪਹਿਲਾਂ ਅਸੀਂ ਤਸਵੀਰਾਂ ਦਿਖਾ ਦਈਏ ਕਮੇਟੀ ਮੈਂਬਰ ਕਹਿ ਰਿਹਾ ਕਿ ਤੁਹਾਨੂੰ ਬੋਰ ਵੀ ਚਲਾ ਕੇ ਦਿਖਾਵਾਂਗੇ ਜਿਹੜਾ ਬਾਹਰ ਬੋਰ ਆ ਔਰ ਉਹ ਬੋਰ ਖੁਦ ਫੈਕਟਰੀ ਵਾਲਿਆਂ ਨੇ ਹੀ ਕਰਿਆ ਹੋਇਆ ਕਿਉਂਕਿ ਸੈਂਪਲ ਜਿਹੜੇ ਨੇ ਉਹ ਸੈਂਪਲ ਲੈਣ ਦੇ ਵਾਸਤੇ ਜਿਹੜਾ ਟੀਮ ਆਉਂਦੀ ਆ ਔਰ ਉਹ ਟੀਮ ਦੇ ਵੱਲੋਂ ਉਹ ਬੋਰ ਚਲਾ ਕੇ ਉੱਥੋਂ ਪਾਣੀ ਭਰਿਆ ਜਾਂਦਾ ਸੈਂਪਲ ਦੇ ਲਈ ਤਾਂ ਫਿਲਹਾਲ ਤੁਹਾਨੂੰ ਅਸੀਂ ਤਸਵੀਰ ਦਿਖਾ ਰਹੇ ਹਾਂ ਕਿ ਲੋਕ ਜਿਹੜੇ ਨੇ ਉਹ ਆ ਰਹੇ ਨੇ ਇੱਕ ਵੱਡਾ ਇਕੱਠ ਜਿਹੜਾ ਅੱਜ ਜ਼ੀਰਾ ਮੋਰਚਾ ਦੇ ਵਿੱਚ ਰੱਖਿਆ ਗਿਆ ਔਰ ਇਸ ਇਕੱਠ ਦੇ ਰਾਹੀਂ ਜਿੱਥੇ ਸਰਕਾਰ ਨੂੰ ਸੁਨੇਹਾ ਪਹੁੰਚਾਇਆ ਜਾਣਾ ਉੱਥੇ ਹੀ ਪਿਛਲੇ ਦਿਨੀ ਜੋ ਸਵਰਗ ਸਿਧਾਰੇ ਰਾਜਵੀਰ ਸਿੰਘ ਦਾ ਅੱਜ ਭੋਗ ਸਮਾਗਮ ਵੀ ਆ ਔਰ ਉਹਨਾਂ ਨੂੰ ਇੱਥੇ ਸ਼ਰਧਾਂਜਲੀ ਵੀ ਦਿੱਤੀ ਜਾਏਗੀ ਤਾਂ ਤੁਹਾਨੂੰ ਫਿਲਹਾਲ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਉਹ ਲਗਾਤਾਰ ਇੱਥੇ ਪਹੁੰਚ ਰਹੇ ਆ ਔਰ ਵੱਡੇ ਕਾਫਲਿਆਂ ਦੇ ਰੂਪ ਦੇ ਵਿੱਚ ਪਹੁੰਚ ਰਹੇ ਆ ਔਰ ਇੱਕ ਵੱਡੇ ਇਕੱਠ ਦੇ ਨਾਲ ਸਰਕਾਰ ਨੂੰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਹੈ ਕਿ ਇੱਕ ਰਾਜਵੀਰ ਨੇ ਆਪਣੇ ਪ੍ਰਾਣ ਤਿਆਗਿਆ ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਏਰੀਏ ਦੇ ਵਿੱਚ ਧਰਤੀ ਹੇਠਲੇ ਪਾਣੀ ਜਿਸ ਨੂੰ ਦੂਸ਼ਿਤ ਕਿਹਾ ਜਾ ਰਿਹਾ ਉਸ ਪਾਣੀ ਤੋਂ ਪੀੜਿਤ ਨੇ ਤਾਂ ਦੂਰ ਤੱਕ ਜਦੋਂ ਅਸੀਂ ਤਸਵੀਰ ਦੇਖਦੇ ਹਾਂ ਤਾਂ ਦੂਰ ਤੱਕ ਜਿਹੜੇ ਲੋਕ ਜਿਹੜੇ ਪਹੁੰਚ ਰਹੇ ਨੇ ਆ ਕੇ ਪਹਿਲਾਂ ਲੰਗਰ ਛਕਦੇ ਨੇ ਪਾਣੀ ਪੀਂਦੇ ਨੇ ਚਾਹ ਪੀਂਦੇ ਨੇ ਕਿਉਂਕਿ ਠੰਡ ਦਾ ਮੌਸਮ ਹੈ ਔਰ ਉਸ ਤੋਂ ਬਾਅਦ ਇਸ ਇਕੱਠ ਦੇ ਵਿੱਚ ਸ਼ਾਮਿਲ ਹੋ ਜਾਂਦੇ ਆ ਤਾਂ ਅਸੀਂ ਕਮੇਟੀ ਮੈਂਬਰਾਂ ਨਾਲ ਵੀ ਚਰਚਾ ਕੀਤੀ ਉਹ ਕਹਿੰਦੇ ਨੇ ਕਿ ਸਰਕਾਰ ਹਾਲੇ ਗੱਲਬਾਤ ਦੇ ਲਈ ਰਾਜ਼ੀ ਨਹੀਂ ਹੋ ਰਹੀ ਫਿਲਹਾਲ ਉਹ ਪ੍ਰੋਗਰਾਮ ਦੇ ਰਹੇ ਨੇ ਅੱਜ ਵੱਡੇ ਇਕੱਠ ਦੇ ਰੂਪ ਦੇ ਵਿੱਚ ਸਰਕਾਰ ਤੱਕ ਪ੍ਰੋਗਰਾਮ ਪਹੁੰਚਾਇਆ ਜਾਏਗਾ ਕਿ ਜ਼ੀਰਾ ਮੋਰਚਾ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਇੱਥੇ ਹੁਣ ਵੱਡੀ ਗਿਣਤੀ ਦੇ ਵਿੱਚ ਲੋਕ ਜੁੜ ਰਹੇ ਨੇ ਤਾਂ ਸਰਕਾਰ ਨੂੰ ਲਗਾਤਾਰ ਉਹਨਾਂ ਦਾ ਸੁਨੇਹਾ ਹੈ ਕਿ ਸਾਡੇ ਨਾਲ ਬੈਠੋ ਗੱਲਬਾਤ ਕਰੋ ਇਸ ਫੈਕਟਰੀ ਨੂੰ ਤਾਲਾ ਲਾਓ ਆਪਣੇ ਸਹਿਯੋਗੀ ਕਮਲ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ ਜ਼ੀਰਾ